ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ YouTube ਚੈਨਲ ਕੁਲਦੀਪ ਆਟੋ ਇਲੈਕਟ੍ਰਿਕ ਸੈਂਟਰ 'ਤੇ। ਅੱਜ ਦੀ ਵੀਡੀਓ ਲੈ ਕੇ ਆਏ ਜੀ, ਸਪਲੈਂਡਰ ਆਇਆ ਜੀ, ਉਹਦੀ ਹੈਡਲਾਈਟ ਬੜੀ ਘੱਟ ਆ ਅਤੇ ਉਹਨੂੰ ਲਾਉਣੀ ਆਪਾਂ ਆਪਣੀ ਤਿਆਰ ਕੀਤੀ ਹੋਈ LED ਲਾਈਟ, ਕੰਪਲੀਟ ਬੀਮ ਤਿਆਰ ਕੀਤਾ ਹੈ ਆਪਣੀ, ਅਤੇ ਉਹਦੇ ਵਿੱਚ G1 ਲਾਈਟਾਂ ਲਾਈਆਂ ਆਪਾਂ, ਅਤੇ ਲਾਈਟ ਬਹੁਤ ਵਧੀਆ ਬਣਦੀ ਵਿਦ ਨਾਲ ਪਾਰਕਿੰਗ ਲਾਈਟ ਵੀ ਦਿੱਤੀ ਹੋਈ ਵਿੱਚ ਉਹਦੇ, ਅਤੇ ਉਹ ਵੇਖਦੇ ਫਿੱਟ ਕਰਦੇ। ਅਤੇ ਬਾਕੀ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਦੇਣ। ਧੰਨਵਾਦ ਜੀ।